ਸਿੰਘ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ ਯੂਟਿਊਬ ਚੈਨਲ ਸਾਂਝ ਟੀਵੀ। ਬੀਤੀ ਦਿਨ ਫਗਵਾੜਾ ਦੇ ਇਲਾਕਾ ਦਰਸ਼ ਨਗਰ ਤੋਂ ਇੱਕ ਬਜ਼ੁਰਗ ਔਰਤ ਦਾ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਸੰਬੰਧੀ ਪੁਲਿਸ ਵੱਲੋਂ ਤਫਤੀਸ਼ ਕਰਨ ਤੇ ਅੱਜ ਸਾਹਮਣੇ ਆਇਆ ਕਿ ਬਜ਼ੁਰਗ ਔਰਤ ਦਾ ਕਤਲ ਉਸਦੀ ਨੂੰਹ ਹਰਜੀਤ ਕੌਰ ਨੇ ਆਪਣੇ ਸਾਥੀ ਸਮੇਤ ਮਿਲ ਕੇ ਕੀਤਾ, ਜਿਸ ਤੋਂ ਪੁੱਛਗਿੱਛ ਦੌਰਾਨ ਦੋਸ਼ੀ ਹਰਜੀਤ ਕੌਰ ਨੇ ਦੱਸਿਆ ਕਿ ਅਕਸਰ ਉਸਦੀ ਆਪਣੀ ਸੱਸ ਨਾਲ ਅਣਬਣ ਰਹਿੰਦੀ ਸੀ ਅਤੇ ਉਸ ਉੱਤੇ ਝੂਠੇ ਇਲਜ਼ਾਮ ਲਾਏ ਜਾਂਦੇ ਸੀ, ਅਤੇ ਦੱਸਿਆ ਕਿ ਇਸ ਸਾਜ਼ਿਸ਼ 'ਚ ਉਸਦਾ ਇੱਕ ਹੋਰ ਸਾਥੀ ਸ਼ਾਮਲ ਸੀ, ਜਿਸਦਾ ਨਾਂ ਵਿਕਰਮ ਸਿੰਘ ਉਰਫ ਵਿੱਕੀ ਵਾਸੀ ਪਿੰਡ ਸਰਖਾਲੀ ਦਾ ਰਹਿਣ ਵਾਲਾ ਹੈ, ਜੋ ਕਿ ਮ੍ਰਿਤਕ ਔਰਤ ਸਤਨਾਮ ਕੌਰ ਦੀ ਜ਼ਮੀਨ ਵਾਹੁੰਦਾ ਸੀ, ਜਿਸ ਨਾਲ ਮਿਲ ਕੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਤੁਸੀਂ ਆਪਣੀ ਸੱਸ ਦਾ ਮਰਡਰ ਕਿਸ ਬੇਸ ਤੇ ਕੀਤਾ, ਕਿਉਂ ਕੀਤਾ? ਸਰ ਮੈਨੂੰ ਪਰੇਸ਼ਾਨ, ਮੈਨੂੰ ਹਰ ਵੇਲੇ ਝੂਠੇ ਇਲਜ਼ਾਮ, ਹਰ ਵੇਲੇ ਕਹਿੰਦੀ ਸੀ ਤੂੰ ਗੰਦੀ ਆ, ਤੂੰ ਗਾਸਤੀ ਆ, ਤੂੰ ਕਿਰਾਇਆ ਤੇ ਜਾਂਦੀ ਆ, ਤੂੰ ਆਪਣੀ ਕੁੜੀ ਨੂੰ ਵੀ ਨਾਲ ਲਿਜਾਂਦੀ ਆ। ਪਰ ਤੁਹਾਡੇ ਪਤੀ ਦੀ ਮੌਤ ਹੋ ਗਈ ਸੀ, ਤੁਸੀਂ ਇੱਕ ਅਲੱਗ ਘਰ ਦੇ ਵਿੱਚ ਰਹਿੰਦੇ ਸੀ, ਫਿਰ ਤੁਹਾਡੇ ਤੇ ਬਲੇਮ ਉਹ ਲਾਣ ਆਉਂਦੀ ਸੀ ਜਾਂ ਤੁਸੀਂ ਇਹਦੇ ਘਰ ਆਉਂਦੇ ਸੀ ਵਾਰ ਵਾਰ? ਮੈਂ ਨਹੀਂ ਸੀ ਸਰ ਆਉਂਦੀ, ਇਹ ਮੇਰੇ ਕੋਲ ਜਿਹੜਾ ਕਿ ਜਦੋਂ ਪਿੰਡ 'ਚ ਆਉਂਦੀ ਸੀ ਮੈਨੂੰ ਇਹ ਗੱਲਾਂ ਤੁੱਤੀਆਂ ਬੁਰ ਕੇ ਜਾਂਦੀ ਸੀ, ਲੋਕ ਮੈਨੂੰ ਦੱਸਦੇ ਹੁੰਦੇ ਸੀ। ਯਾਨੀ ਤੁਸੀਂ ਲੋਕਾਂ ਦੇ ਕਹਿਣ ਦੇ ਮੁਤਾਬਕ ਜੋ ਸੱਚ ਕਹਿੰਦੇ, ਤੁਸੀਂ ਆਪਣੀ ਸੱਸ ਦਾ ਮਰਡਰ ਕਰਤਾ? ਹਾਂਜੀ। ਤੇ ਕੀ ਤੋਂ ਮਰਡਰ ਕਰਨ ਲੱਗਿਆ, ਤੁਸੀਂ ਸੋਚਿਆ ਸੀ ਕਿ ਮੇਰੀ ਸੱਸ ਦਾ ਮੈਂ ਮਰਡਰ ਕਰ ਰਿਹਾ, ਇਹਦਾ ਅੰਜਾਮ ਕੀ ਹੋਏਗਾ, ਤੁਸੀਂ ਸੋਚਿਆ ਸੀ ਇਹ? ਤੁਸੀਂ ਮਤਲਬ ਕੀ ਆਪਣੇ ਹੁਣ ਮਹਿਸੂਸ ਕੀਤਾ, ਗਲਤੀ ਕੀਤੀ ਕਿ ਨਹੀਂ ਕੀਤੀ? ਮੈਂ ਬਹੁਤ ਸਾਰ ਵੱਡੀ ਗਲਤੀ ਕੀਤੀ ਹੈ। ਮੈਂ ਗਲਤੀ ਮੰਨਦੇ ਹਾਂ ਤੁਸੀਂ? ਹਾਂਜੀ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਘਟਨਾ ਸੰਬੰਧੀ ਇਤਲਾਹ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਇਹ ਮਾਮਲਾ ਨਿੱਜੀ ਦੁਸ਼ਮਣੀ ਦਾ ਲੱਗ ਰਿਹਾ ਹੈ, ਜਿਸ ਸੰਬੰਧੀ ਡੂੰਘਾਈ ਨਾਲ ਜਾਂਚ ਕਰਨ ਤੇ ਉਹਨਾਂ ਨੂੰ ਪਤਾ ਲੱਗਾ ਕਿ ਬਜ਼ੁਰਗ ਦਾ ਕਤਲ ਉਸਦੀ ਨੂੰਹ ਨੇ ਆਪਣੇ ਸਾਥੀ ਨਾਲ ਮਿਲ ਕੇ ਕੀਤਾ ਹੈ। ਫਿਲਹਾਲ ਪੁਲਿਸ ਨੇ ਦੋਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਐਕਚੁਅਲੀ ਜਦੋਂ ਕੱਲ੍ਹ ਸਾਨੂੰ ਇਤਲਾਹ ਮਿਲੀ ਸੀ ਵੀ ਸਤਨਾਮ ਕੌਰ ਲੇਡੀ ਹੈ ਮਕਾਨ 'ਚ ਰਹਿੰਦੀ ਆ, ਆਦਰਸ਼ ਨਗਰ ਵਿੱਚ ਉਹਦਾ ਮਰਡਰ ਹੋ ਗਿਆ ਵਾ, ਅਸੀਂ ਉੱਥੇ ਮੌਕੇ 'ਤੇ ਗਏ ਹਾਂ, ਮੌਕੇ 'ਤੇ ਜਾ ਕੇ ਜੋ ਵੈਰੀਫਾਈ ਕੀਤਾ ਦੇਖਿਆ ਉੱਥੇ ਹਾਲਾਤਾਂ 'ਤੇ ਲੱਗਾ ਵੀ ਜਿਹੜਾ ਮਰਡਰ ਲੁੱਟ ਖੋਹ ਨੀਅਤ ਨਾਲ ਨਹੀਂ ਹੋਇਆ, ਇਹ ਜਾਂ ਤਾਂ ਕੋਈ ਦੁਸ਼ਮਣੀ ਆ ਜਾਂ ਇੰਡੀਵਿਜੁਅਲ ਫੈਮਿਲੀ ਵਿੱਚ ਸਪੋਰਟ ਹੈਗਾ। ਜਿਸ ਸੰਬੰਧ ਵਿੱਚ ਐਫ ਆਈ ਆਰ ਲੌਜ ਕੀਤੀ, ਐਫ ਆਈ ਆਰ ਲੌਜ ਕਰਨ ਤੋਂ ਬਾਅਦ ਅਸੀਂ ਡੀਪਲੀ ਗਏ, ਸਾਨੂੰ ਇਹ ਪਤਾ ਲੱਗਾ ਵੀ ਇਸ ਜਿਹੜੀ ਸਤਨਾਮ ਕੌਰ ਲੇਡੀ ਦੇ ਦੋ ਬੱਚੇ ਨੇ, ਇੱਕ ਜਗਮੋਹਨ ਸਿੰਘ ਅਤੇ ਇੱਕ ਮਨਮੋਹਨ ਸਿੰਘ। ਜਿਹੜਾ ਜਗਮੋਹਨ ਆ ਉਹਦੀ ਡੈਥ ਹੋ ਚੁੱਕੀ ਆ ਅਤੇ ਮਨਮੋਹਨ ਜਿਹੜਾ ਕੈਨੇਡਾ ਰਹਿੰਦਾ ਵਾ, ਉਹ ਤਰ੍ਹਾਂ ਫਦਰ ਅਸੀਂ ਡੀਪ ਜੀ ਗਏ ਅਤੇ ਆਪਾਂ ਲੱਗਾ ਵੀ ਇਹਦੀ ਆਪਣੀ ਲੇਡੀ ਦੀ ਆਪਣੇ ਵੱਡੇ ਬੇਟੇ ਜਗਮੋਹਨ ਨਾਲ ਥੋੜ੍ਹਾ ਜਿਹਾ ਨਹੀਂ ਸੀਗਾ, ਉਹਦੀ ਨੋਹ ਨਾਲ ਵੀ ਥੋੜ੍ਹੀ ਘਾਟ ਬਾਂ ਸੀਗੀ। ਫਦਰ ਜਾਂਦੇ ਜਾਂਦੇ ਸਾਨੂੰ ਇਹ ਗੱਲ ਹੋਈ ਵੀ ਜਿਹੜਾ ਜਗਮੋਹਨ ਬੇਟਾ ਉਹਦੀ ਡੈਥ ਹੋ ਚੁੱਕੀ ਆ 17 ਦੇ ਵਿੱਚ, ਇਹਦੀ ਜਿਹੜਾ ਜਗਮੋਹਨ ਸਿੰਘ ਤੱਕ ਲੋਕਾਂ ਦਾ ਪੈਸਾ ਬਹੁਤ ਦੇਣਾ ਸੀਗਾ। ਦੇਣ ਤੋਂ ਬਾਅਦ ਜਿਹੜੀ ਇਹਦੀ ਵਾਈਫ ਆ ਉਹ ਵੀ ਕਜਾਈ ਸੀਗੀ, ਉਹ ਵੀ ਥੋੜ੍ਹੇ ਘਰੋਂ ਔਖੀ ਸੀਗੀ। ਅਸੀਂ ਜਿਹੜੇ ਲਾਗੇ ਲਾਗੇ ਮੌਕੇ ਦੇ ਸੀ ਸੀ ਕੈਮਰੇ ਫੁਟੇਜ ਵਗੈਰਾ ਸੈਚ ਚੈੱਕ ਕੀਤੀਆਂ, ਉਹ ਤਾਂ ਸਾਨੂੰ ਕਲੀਅਰ ਹੋਇਆ ਵੀ ਇੱਕ ਦਿਨ ਪਹਿਲਾਂ 29 ਤਰੀਕ ਨੂੰ ਕੋਈ 11:30 ਤੋਂ ਬਾਅਦ ਇੱਕ ਲੇਡੀ ਇੱਕ ਲੜਕਾ ਐਕਟਿਵਾ 'ਤੇ ਆਉਂਦੇ ਨੇ, ਆ ਕੇ ਇਹਨੂੰ ਉੱਪਰ ਜਾਂਦੇ ਨੇ, ਫਿਰ ਵਾਪਸ ਜਾਂਦੇ ਨੇ, ਫਿਰ ਆਉਂਦੇ ਨੇ, 2 ਵਜੇ ਆਉਂਦੇ ਨੇ, ਉਸ ਤੋਂ ਬਾਅਦ ਫਿਰ ਅੱਧੇ ਪੌਣੇ ਘੰਟੇ ਬਾਅਦ ਵਾਪਸ ਚਲ ਜਾਂਦੇ ਨੇ। ਜਦੋਂ ਅਸੀਂ ਇਹਨੂੰ ਥੋੜ੍ਹਾ ਚੈੱਕ ਕੀਤਾ, ਉਸ ਜਿਹੜੀ ਸਾਡੀ ਸਾਗਦੀ ਸੂਈ ਜਿਹੜੀ ਨੋਂ ਵੱਲ ਗਈ, ਜਦੋਂ ਅਸੀਂ ਇਹਨੂੰ ਕਰਕੇ ਰਾਊਂਡ ਅਪ ਸਾਨੂੰ ਕਲੀਅਰ ਹੋ ਗਿਆ ਹੈਗਾ, ਜਦੋਂ ਅੱਜ ਉਹਨੂੰ ਅਸੀਂ ਰਾਊਂਡ ਅਪ ਕੀਤਾ, ਉਹਨੂੰ ਸਜ਼ਾ ਪੁਛ ਕੀਤੀ, ਉਹਨੇ ਇਕਬਾਲ ਕੀਤਾ ਆਪਣਾ ਜੁਰਮ ਮੰਨਿਆ ਵੀ ਹਾਂ ਇੱਦਾਂ ਹੋਇਆ। ਇਹ ਬੇਸਿਕਲੀ ਘਰੇ ਨਾਲ ਪਲੈਨਿੰਗ ਕੀਤੀ, ਕਿਉਂਕਿ ਇਹ ਕਰਜ਼ੇ ਡੁੱਬੇ ਹੋਣ ਕਰਕੇ ਇਹਨਾਂ ਨੂੰ ਪਤਾ ਸੀ ਵੀ
ਜਿਸ ਦਾ ਨਾਮ ਕੌਰ ਆ, ਇਹਦੇ ਨਾਂ 'ਤੇ ਟੋਟਲ 12 ਕਿੱਲੇ ਜ਼ਮੀਨ ਸੀ, ਸਾਂਝੀ ਜ਼ਮੀਨ ਉਹਨਾਂ ਦੀ, ਜਿਨ੍ਹਾਂ 'ਚੋਂ 4 ਕਿੱਲੇ ਜ਼ਮੀਨ ਜਿਹੜੇ ਸੀਗੇ ਵੱਡੇ ਮੁੰਡੇ ਜਗਮੋਹਨ ਦੇ ਖਾਤੇ ਆਏ ਸੀਗੇ, 4 ਛੋਟੇ ਮੁੰਡੇ ਅਤੇ 4 ਮਾਤੇ ਦੇ ਨਾਂ 'ਤੇ। ਇਹ ਜਿਹੜੀ ਨੋਂਹ ਸੀ ਇਹਨਾਂ ਦੀ ਹਰਜੋਤ ਕੌਰ, ਇਹਨੂੰ ਪਤਾ ਸੀਗਾ ਵੀ ਜੇ ਬਈ ਕੱਲ੍ਹ ਨੂੰ ਲੇਡੀ ਮਰ ਜਾਂਦੀ ਆ ਅਤੇ ਆਟੋਮੈਟਿਕਲੀ ਉਹਦਾ ਹਿੱਸਾ ਜਿਹੜਾ ਵਾ ਉਹ ਅੱਧਾ ਤਾਂ ਸਾਨੂੰ ਦੋਨਾਂ ਨੂੰ ਆ ਜਾਏਗਾ, ਮੈਨੂੰ ਉਹਨੂੰ ਜਾਣੀ ਕਿ ਉਹਦੀ ਹਰਜੋਤ ਨੂੰ ਅਤੇ ਉਹਦੇ ਜਿਹੜਾ ਦਿਓਰ ਆ ਉਹਨੂੰ ਆ ਜਾਏਗਾ, ਪਲੱਸ ਜਿਹੜਾ ਉਹਦਾ ਪੈਸਾ ਹੋਏਗਾ ਉਹ ਚੀਜ਼ ਆ ਜਾਏਗੀ। ਇਸ ਰੰਜੇ ਕਰਕੇ ਇਹਨੇ ਉਹਨੂੰ ਲੇਡੀ ਨੂੰ ਆਪਣੇ ਘਰੋਂ ਉੱਥੋਂ ਚੱਲੇ ਨੇ, ਪਹਿਲਾਂ ਪਿੰਡੋਂ ਚੱਲੇ ਨੇ, ਐਕਟਿਵਾ 'ਤੇ ਆਏ ਨੇ ਆਪਣੀ, ਇਹਦੀ ਆਪਣੀ ਐਕਟਿਵਾ ਸੀ, ਉਹਦੇ ਨਾਲ ਇੱਕ ਮੁੰਡਾ ਵਿਕਰਮ ਆਇਆ, ਵਿਕਰਮ ਲੜਕਾ ਉਹ ਵਾ ਜਿਹੜੀ ਇਹਨਾਂ ਜ਼ਮੀਨ ਠੇਕੇ 'ਤੇ ਪਾਉਂਦਾ ਵਾ ਸਾਰਿਆਂ ਦੀ, ਉਹਨੂੰ ਨਾਲ ਲਿਆ, ਉਹ ਨਾਲ ਲੈ ਕੇ ਵੀ ਪੈਸਿਆਂ ਦਾ ਇਲਾਜ ਦੇ ਕੇ ਉਹਨੂੰ ਨਾਲ ਲੈ ਕੇ ਆਏ, ਉੱਥੋਂ ਹੀ ਕੱਪੜਾ ਲੈ ਕੇ ਆਏ, ਇਹਦੇ ਘਰ ਆ ਕੇ ਰਸਤੇ 'ਚ ਆਉਂਦਿਆਂ ਇਹਨਾਂ ਨੇ ਪਹਿਲਾਂ ਬਰਗਰ ਖਾਧਾ, ਖਾਣ ਤੋਂ ਬਾਅਦ ਮੁੜ ਕੇ ਘਰ ਗਏ ਨੇ, ਘਰ ਜਾ ਕੇ ਉੱਥੇ ਚਾਹ ਪੀਤੀ, ਉੱਥੇ ਦੇਖਿਆ ਮੌਕੇ ਕਾਫੀ ਚਾਹ ਦੇ ਸੀਗੇ ਮੇਰੇ ਸਾਨੂੰ ਮਿਲੇ, ਚਾਹ ਪੀਣ ਤੋਂ ਬਾਅਦ ਉੱਥੇ ਨੂੰ ਗੱਲ ਘੁੱਟ ਕੇ ਮਾਰ। ਅਤੇ ਜਿਹੜਾ ਮਟਰ ਹੈਗਾ ਇਹ ਵਿਕਰਮ ਨੇ ਦਿੱਤਾ ਸੀ ਮੌਕੇ 'ਤੇ? ਇਹ ਦੋਨਾਂ ਨੇ, ਦੋਨੇ ਰਲ ਕੇ, ਹਾਂਜੀ ਦੋਨੇ ਰਲ ਕੇ ਜਦੋਂ ਚਾਹ ਪੀ ਲਈ, ਚਾਹ ਪੀਣ ਤੋਂ ਬਾਅਦ ਇਹ ਪਹਿਲੇ ਕਮਰੇ 'ਚ ਬੈਠੇ ਸੀਗੇ, ਉੱਥੇ ਇਹਨੂੰ ਲੰਮੇ ਪਾ ਲਿਆ, ਸੁੱਟ ਲਿਆ ਮੰਜੇ ਉੱਤੇ ਹੀ, ਜੌਲਾ ਪਾਏ ਗੱਜ ਪਰਨਾ ਪਾ ਕੇ, ਜਿਹੜਾ ਉਹ ਸਾਫਾ ਨਾਲ ਲੈ ਕੇ ਆਏ ਸੀ, ਜਿਹੜਾ ਉਹ ਕਾਲਾ ਜਿਹੜਾ ਸਾਫਾ ਸੀਗਾ ਪਿੰਡੋਂ ਨਾਲ ਲੈ ਕੇ ਆਏ ਸੀਗੇ, ਉਹਨੂੰ ਮਾਰ ਕੇ ਜਦੋਂ ਰੌਲਾ ਪਾਇਆ ਮੂੰਹ 'ਤੇ ਇੱਕ ਨੇ ਉਹਦਾ ਨੱਪ ਲਿਆ ਅਤੇ ਗੱਲ ਘੁੱਟ ਕੇ ਉਹਨੂੰ ਜੋ ਲੜੀ ਡੈਥ ਹੋ ਗਈ, ਫਿਰ ਉਹਨੂੰ ਲਾਸ਼ ਚੁੱਕ ਕੇ ਮਗਲੇ ਕਮਰੇ ਰੱਖ ਲਿਆ। ਜਿਸ ਵੇਲੇ ਸਾਡੇ ਮਰਡਰ ਹੋਇਆ ਉਸ ਵੇਲੇ ਕਿ ਉਸ ਕੋਠੀ ਦੇ ਵਿੱਚ ਕੋਈ ਹੋਰ ਵੀ ਮੌਜੂਦ ਸੀ ਕੋਈ? ਨਹੀਂ, ਬੇਸਿਕਲੀ ਉਹਦੇ ਇਹ ਜਿਹੜੀ ਲੇਡੀ ਹੈਗੀ ਆ ਇਹਦੇ ਥੱਲੇ ਦੇ ਕਿਰਾਏਦਾਰ ਉਹ ਰਹਿੰਦੇ ਨੇ, ਇੱਕ ਮੁੰਡਾ ਸੰਦੀਪ ਆ ਅਤੇ ਇੱਕ ਬਜ਼ੁਰਗ ਰਹਿੰਦਾ 84 ਈਅਰਸ ਦਾ, ਜਿਹੜਾ ਸੰਦੀਪ ਉਹ ਟੀਚਰ ਹੈਗਾ ਵਾ ਆਪਣੇ ਉੱਥੇ ਸਕੂਲ ਦੇ ਵਿੱਚ, ਉਹ ਮੋਰਨਿੰਗ ਚੱਲ ਜਾਂਦਾ ਵਾ, ਉਹ ਸ਼ਾਮ ਨੂੰ ਲੇਟ ਆਉਂਦਾ ਵਾ, ਜਿਹੜਾ ਬਜ਼ੁਰਗ ਆ ਉਹ ਇਹਦੀ ਏਜ ਜ਼ਿਆਦਾ ਹੋਣ ਕਰਕੇ ਅੰਦਰ ਜਾਂ ਬਾਹਰ ਘੁੰਮ ਚੱਲ ਜਾਂਦਾ ਵਾ, ਉਸ ਟਾਈਮ ਰਜਿਸਟਰੇਸ਼ਨ ਕੋਈ ਸੀਗਾ ਨਹੀਂ ਉੱਥੇ ਘਰ 'ਚ, ਤੂੰ ਇਹ ਘਰ ਗਏ ਜੀ। ਬੇਸਿਕਲੀ ਵਿਕਰਮ ਇਹਨਾਂ ਦੀ ਜਿਹੜੀ ਹੈਗੀ ਆ ਜ਼ਮੀਨ, ਵਿਕਰਮ ਦਾ ਫਾਦਰ ਨੇ ਜ਼ਮੀਨ ਠੇਕੇ 'ਤੇ ਪਾਉਂਦਾ ਵਾ, ਉਹ ਆਪਸ 'ਚ ਨੋਨ ਸੀਗੇ, ਥੋੜ੍ਹਾ ਜਿਹਾ ਉਹ ਵਿਹਲਾ ਟਾਈਪ ਹੈਗਾ ਵਾ, ਜਿਵੇਂ ਪੈਸੇ ਦੀ ਲੋੜ ਪੈਂਦੀ ਆ, ਇਹ ਉਹਨੂੰ ਥੋੜ੍ਹਾ ਖਰਚਾ ਵਾ ਦੇ ਦਿੰਦੀ ਸੀ ਉਹਨੂੰ, ਇਹਨੇ ਉੱਧਰ ਥੋੜ੍ਹੇ ਪੈਸੇ ਲੈਣੇ ਵੀ ਸੀ, ਉਧਾਰ ਲਏ ਸੀਗੇ, ਇਹਨੇ ਕਿਹਾ ਤੇਰੇ ਮੈਂ ਪੈਸੇ ਮੰਗਦੇ ਨੂੰ ਪੈਸੇ ਥੋੜ੍ਹੇ ਹੋਰ ਦੇ ਦੂੰਗੀ, ਆਪਾਂ ਚੱਲਣਾ ਵਾ। ਫਗਵਾੜਾ ਤੋਂ ਜੱਸੀ ਸੈਣੀ ਦੀ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ।